ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਲ ਜੀ, ਨੰਗਲ ਖੜ੍ਹੇ ਹਾਂ, ਤੁਹਾਡੇ ਤੋਂ ਗੁਜ਼ਾਰਿਸ਼ ਕਰ ਰਹੇ ਹਾਂ, ਕਿਉਂਕਿ ਇਸ ਤਰ੍ਹਾਂ ਦੀ ਬਹੁਤ ਸਾਰੀ ਮਾਤਾਵਾਂ ਔਰ ਵੀਰ ਭੈਣ ਸੜਕਾਂ ਤੋਂ ਲੈ ਕੇ ਘਰਾਂ ਦੇ ਵਿੱਚ ਬੰਦ ਨੇ ਔਰ ਭਟਕ ਰਹੇ ਨੇ ਇਲਾਜ ਦੀ ਖਾਤਰ, ਹੈ ਨਾ। ਇਲਾਜ ਕਰਨਾ ਔਰ ਕਰਾਉਣਾ ਬੜਾ ਹੀ ਮੁਸ਼ਕਿਲ ਹੈ। ਹੁਣ ਇੱਥੇ ਚੱਕਰ ਕਿਆ ਸੀਗਾ, ਮਾਤਾ ਦੇ 3 ਮੁੰਡੇ ਨੇ ਜਿਸ ਦੇ ਵਿੱਚ 2 ਨਸ਼ੇ ਕਰਦੇ ਨੇ, ਇੱਕ ਸ਼ਰਾਬ ਪੀਂਦਾ ਹੈ ਔਰ ਇੱਕ ਚਿੱਟਾ ਪੀਂਦਾ ਭਾਅ ਜੀ, ਭਿਆਨਕ ਨਸ਼ਿਆਂ ਦੇ। ਸੋ ਇਹਨਾਂ ਨਸ਼ਿਆਂ ਦੇ ਕਾਰਨ ਲੋਕ ਇਲਾਜ ਵੀ ਨਹੀਂ ਕਰਾ ਪਾਉਂਦੇ, ਹਾਲਾਂਕਿ ਰਿਸੋਰਸਿਸ ਘੱਟ ਸੀਗੇ ਫਾਈਨੈਂਸ਼ੀਅਲ, ਲੇਕਿਨ ਦੋਸਤਾਂ ਨੇ, ਸ਼ਹਿਰ ਦੇ ਲੋਕ, ਵਸਨੀਕਾਂ ਨੇ ਇਕੱਠੇ ਕਰਕੇ 2 ਵਾਰ ਪੈਸੇ ਵੀ ਦਿੱਤੇ, ਨਾਲ ਵੀ ਜਾ ਕੇ ਆਏ ਆ, ਬਟ ਕਿਤੇ ਨਾ ਕਿਤੇ ਉਹ ਇਲਾਜ ਨਹੀਂ ਕਰਾ ਪਾਏ, ਨਸ਼ਿਆਂ ਨੂੰ ਉਹ ਪੈਸੇ ਡਾਈਵਰਟ ਹੋ ਗਏ, ਐਕਚੁਅਲ ਮੋਟਿਵ ਨਹੀਂ ਅਚੀਵ ਹੋ ਪਾਇਆ, ਇਹ ਹਮੇਸ਼ਾ ਇਹ ਹੁੰਦਾ। ਸੋ ਨੰਗਲ ਆਏ ਹਾਂ, ਇਹਨਾਂ ਦਾਨੀ ਸੱਜਣਾ ਨੇ, ਇਹਨਾਂ ਕੰਪੈਸ਼ਨੇਟ ਸੋਲਸ ਨੇ ਬੁਲਾਇਆ ਸੀਗਾ। ਹਾਲਾਤ ਬੜੇ ਖਰਾਬ ਹੈ, ਮਾਤਾ ਦੇ ਜਿਹੜੇ ਦੋਨੋਂ ਪਾਸੇ ਉੱਥੇ ਭਾਅ ਜੀ ਕੀੜਿਆਂ ਨੇ ਖਾਧੇ ਪਏ ਸੀਗੇ। ਹਾਂਜੀ, ਕੀੜਿਆਂ ਨੇ, ਦਿਖਾਓਗੇ ਜਰਾ ਇੱਕ ਵਾਰ ਲਿਆ ਕੇ ਉਹਨਾਂ ਨੂੰ। ਮਾਤਾ ਨੂੰ ਬਾਹਰ ਕੱਢ ਰਹੇ ਹਾਂ, ਲੇਕਿਨ ਇਹ ਇਕੱਲੇ ਨੰਗਲ ਸ਼ਹਿਰ ਦੀ ਕਹਾਣੀ ਨਹੀਂ ਹੈ, ਇਹ ਹਰੇਕ ਜ਼ਿਲ੍ਹਿਆਂ ਤੋਂ, ਹਰੇਕ ਸ਼ਹਿਰਾਂ ਤੋਂ ਫੋਨ ਆ ਰਹੇ ਨੇ। ਤੁਸੀਂ ਜੇ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ ਔਨਲਾਈਨ ਸੇਵਾ ਕਰ ਰਹੇ ਹੋ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਹਾਨੂੰ ਅਲੱਗ ਅਲੱਗ ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਇਹ ਵੀਡੀਓ ਜ਼ਰੂਰ ਮਿਲ ਰਹੇ ਨੇ, ਆਪਣਾ ਰੋਲ ਜ਼ਰੂਰ ਨਿਭਾਇਓ, ਆਪਣੇ ਸ਼ੇਅਰ ਦੀ ਵੈਲਿਊਜ਼ ਵੀ ਸਮਝੋ। ਤੁਹਾਡੇ ਤੱਕ ਵੀ ਇਸ ਤਰ੍ਹਾਂ ਸ਼ੇਅਰ ਕੀਤੇ ਹੋਏ ਵੀਡੀਓਜ਼ ਦੇਖੇ ਤਾਂ ਹੀ ਭਾਈ ਸਾਹਿਬ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਔਰ ਇੱਥੇ ਪਹੁੰਚ ਪਾਏ ਹਾਂ। ਇਕੱਠੇ ਐਜ਼ ਅ ਟੀਮ ਹੋ ਪਾਉਂਦਾ, ਇਹਨਾਂ ਦਾ ਆਪਣਾ ਰੋਲ ਹੈ, ਮੇਰਾ ਆਪਣਾ ਰੋਲ ਹੈ, ਤੁਸੀਂ ਔਨਲਾਈਨ ਦੇਖ ਰਹੇ ਹੋ, ਤੁਹਾਡਾ ਆਪਣਾ ਰੋਲ ਹੈ ਜੋ ਕਿ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦਾ। ਮਾਤਾ ਦੇ ਦੋਨੋਂ ਪੈਰ ਗਲੇ ਪਏ ਨੇ ਔਰ ਕੀੜਿਆਂ ਨੇ ਖਾਧੇ ਪਏ ਹੈ ਨਾ, ਇਹ ਭਾਈ ਸਾਹਿਬ ਉਹਨੀ ਇੱਥੇ ਜਿੰਨਾ ਇਹਨਾਂ ਦਾ ਵਾਹ ਚੱਲਿਆ ਮੈਡੀਕਲੀ ਇਹ ਸਪੋਰਟ ਕਰਦੇ ਰਹੇ। 1.5-2 ਮਹੀਨੇ ਤੋਂ ਭਾਈ ਸੇਵਾ ਕਰਦੇ ਸਚਨ ਜੀ। ਹਾਂਜੀ, ਅਤੇ ਅੱਜ ਸਾਨੂੰ ਮੌਕਾ ਮਿਲਿਆ ਵੀ ਅਸੀਂ ਵੀ ਇਸ ਮਾਤਾ ਜੀ ਦੇ ਇਲਾਜ ਵਾਸਤੇ ਸਰਬੱਤ ਦਾ ਭਲਾ ਟੀਮ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਨਿੱਕੇ ਸੱਦੇ ਦੇ ਪੁੱਲ। ਲੋਕੀ ਇਹੀ ਸੋਚਦੇ ਆ ਅਸੀਂ ਕਿਵੇਂ ਕਰਾਂਗੇ, ਸਾਰੇ ਆਮ ਇਨਸਾਨ ਹੈ, ਇਕੱਠੇ ਹੋ ਕੇ ਹੋ ਜਾਂਦਾ। ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆ ਵੀ ਦਸਾਂ ਨਾਂ ਦੀ ਇਹ ਕਿਰਤ ਕਮਾਈ ਹੈ, ਉਹਦੇ ਤੋਂ ਸਬੰਧ ਜਿੰਨਾ ਵੀ ਤੁਹਾਡਾ ਦਿਲ ਕਰੇ 5-10 ਇੱਦਾਂ ਦੇ ਯੋਗਦਾਨ ਵਾਸਤੇ ਪਾਓ। ਇਸ ਮਾਤਾ ਰੋਕੋ ਜਰਾ ਇੱਕ ਮਿੰਟ, ਦੇਖੋ ਵੀ ਲੱਤ ਗੋਡੇ ਤੱਕ ਕੀੜੇ ਪਏ। ਮਾਤਾ ਦੇ ਨਾ 3 ਬੱਚੇ ਨੇ, ਲੋਕ ਮੁੰਡਾ ਮੰਗਦੇ ਨਹੀਂ ਥੱਕਦੇ, ਕੁੜੀਆਂ ਕੁੱਖਾਂ 'ਚ ਮਾਰਦੇ ਨੇ। 3 ਮੁੰਡੇ ਨੇ, ਇੱਕ ਮੁੰਡਾ ਹਾਲਾਂਕਿ ਚੰਗਾ ਹੈ, ਬੀਬਾ ਪੁੱਤਰ ਹੈ, ਲੇਕਿਨ 2 ਮੁੰਡੇ ਨਸ਼ਿਆਂ 'ਤੇ ਲੱਗੇ ਹੋਏ ਨੇ ਔਰ ਉਹ ਨਹੀਂ ਦੇਖ ਪਾ ਰਹੇ। ਭੈਣ ਜੀ ਅੱਗੇ ਆਇਓ ਪਲੀਜ਼, ਲੱਤ ਦਿਖਾਇਓ। ਮਾਤਾ ਦੇ ਗੋਡੀ ਅੰਦਰ ਖੂਨ ਦਾ ਵੀ ਪਹਿਲੇ ਵੀ 5-6 ਗ੍ਰਾਮ ਹੀ ਰਹਿ ਗਏ ਸਾਰਾ ਸਰੀਰ। ਮਾਤਾ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਨਾ ਭਾਈ, ਕਈ ਵਾਰ ਸਮਝ ਨਹੀਂ ਆਉਂਦਾ ਭਾਅ ਜੀ, ਨਿਸ਼ਬਦ ਹੋਵੇ ਨਾ ਕਿ ਇਹ ਮੂਰਖਤਾ ਹੈ ਕਿ ਸਮਾਜ ਦਾ ਘਾਣ ਹੈ ਇਹ, ਕਿਆ ਦੇਖੋ ਜਾ ਕਿੱਧਰ ਨੂੰ ਰਿਹਾ ਹੈ ਨਾ ਸਮਾਜ। ਦੇਖੋ ਇੱਥੇ ਹੀ ਕੱਢ ਦਿਓ, ਇਹ ਕੱਢ ਦਿਓ, ਇੱਥੇ ਕੱਢ ਦਿਓ, ਇਹਨੂੰ ਕੱਢ ਦਿਓ, ਕੱਟ ਕੇ ਕੱਢ ਦਿਓ। ਮਾਸ ਤਾਂ ਹੈ ਹੀ ਨਹੀਂ, ਨਿਰੀ ਹੱਡੀਆਂ ਨੇ ਭਾਅ ਜੀ, ਨਿਰੀ ਹੱਡੀ ਨਿਕਲ ਗਈ ਹੈ। ਕਹਿ ਨੰਗਲ ਸ਼ਹਿਰ ਦੇ ਵਿੱਚ ਕਿਸੇ ਦਿਲ ਨਹੀਂ ਧੜਕਿਆ, ਜਾਂ ਕਿਸੇ ਪਰਿਵਾਰ ਦਾ ਜਾਂ ਰਿਸ਼ਤੇਦਾਰ ਦਾ, ਕਿੰਨੇ ਗੂੜੇ ਰਿਸ਼ਤੇ ਹੈ। ਡੈਡ ਟਿਸ਼ੂ ਦੀ ਏਡੀ ਜ਼ਿਆਦਾ ਸਮੈਲ ਆਣਾ, ਸਮਝ ਨਹੀਂ ਆਉਂਦਾ ਬੋਲੀਏ ਕਿ ਵਾਰ। ਤੁਸੀਂ ਸੌ ਕਿਵੇਂ ਜਾਂਦੇ ਸੀਗੇ ਭਾਈ? ਥੱਲੇ ਰੱਖ ਦਿਓ, ਚੱਕੂ ਲਿਆ ਵੀਰੇ। ਕਿੱਦਾਂ ਯਾਰ ਤੁਸੀਂ, ਕਿੱਦਾਂ ਸਮਾਂ ਕੱਟ ਲਿਆ? ਅਸੀਂ ਤਾਂ ਫੋਟੋ ਦੇਖ ਕੇ ਸਾਤੇ ਸਮਾਂ ਨਹੀਂ ਕੱਟਿਆ ਗਿਆ, ਲੱਤ ਪੂਰੀ ਖਰਾਬ ਹੋ ਚੁੱਕੀ, ਪੈਰ ਵੀ ਖਰਾਬ ਹੋ ਚੁੱਕਿਆ। ਮਾਤਾ ਦਾ ਜੋ ਸਰੀਰ, ਜੋ ਮਾਤਾ ਦੇ ਭਾਅ ਜੀ ਹਾਲਾਤ ਦੇਖ ਕੇ ਲੱਗਦੇ ਨਾ, ਸ਼ਾਇਦ 3-4 ਗ੍ਰਾਮ ਖੂਨ ਹੋਏਗਾ, 5 ਵੀ ਨਹੀਂ। ਜੀ ਜੀ ਜੀ, ਇੰਨੇ ਕੁ ਲੱਗਦੇ ਸਾਨੂੰ। ਮਾਤਾ ਨੇ ਆਪਣੇ ਪੁੱਤਰਾਂ ਨੂੰ ਗਿੱਲੀ ਥਾਂ ਤੋਂ ਸੁੱਕੀ ਥਾਂ ਪਲਾਇਆ ਹੋਣਾ, ਪਰ ਅੱਜ
ਪਤਾ ਨਹੀਂ ਕਿੱਦਾਂ ਦਾ ਦਿਲ ਪੁੱਤਰਾਂ ਦਾ ਵੀ ਆ। ਇੱਕ ਵੀਰ ਹੈ ਜਿਹੜਾ ਮਾਤਾ ਦਾ ਬੇਟਾ ਹੈ ਛੋਟਾ, ਇਹ ਜੋ ਅੱਜ ਨਾਲ ਜਾਣੇ ਵਾਸਤੇ, ਚਲੋ ਫਿਰ ਵੀ ਚੰਗੀ ਗੱਲ ਹੈ, ਕੋਸ਼ਿਸ਼ ਕੀਤੀ ਹੈ। ਬਾਕੀ ਦੋ ਜਿਹੜੇ ਬੱਚੇ ਹੈ ਉਹ ਪਤਾ ਨਹੀਂ ਅੱਜ ਕਿੱਥੇ ਘੁੰਮ ਰਹੇ, ਸ਼ਹਿਰ 'ਚ ਪੈਗ ਪੁੱਗ ਮਾਰ ਰਹੇ ਆ ਕਿਤੇ, ਨਸ਼ਿਆਂ ਨੇ ਪੰਜਾਬ ਖਾ ਲਿਆ। ਦੋਨੋਂ ਬੜੇ ਜਿਹੜੇ ਬੜੇ ਮੁੰਡੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਆ ਰਹੇ ਹਾਂ, ਬੜਾ ਉਹ ਭੱਜ ਗਏ ਹੈ ਨਾ ਜੀ, ਨਸ਼ੇ ਪਿਆ ਰਹੇ ਉਹਨਾਂ ਨੂੰ ਅੰਦਰ ਪਿਆ ਸੀਗਾ ਦੋਵਾਂ ਜਣੇ ਚੱਕੇ। ਮੈਂ ਕਿਹਾ ਆਪਣੀ ਮਾਤਾ ਨੂੰ ਐਂਬੂਲੈਂਸ ਤੇ ਪਾ ਦੇ। ਹੋ ਗਿਆ ਜੀ, ਇਹ ਦੁੱਖ ਸੁੱਖ ਤਾਂ ਹੁਣ ਭਾਗਾਂ ਦੇ ਹੈ ਕਰਨਾ, ਭਾਗ ਵੀ ਕੁਛ ਬਣਾਉਣੇ। ਬਾਪੂ ਜੀ ਕਹਿੰਦੇ ਆ ਇਹ ਕਿੱਦਾਂ ਨੀਂਦ ਆ ਗਈ, ਕਿੱਦਾਂ ਦਰ, ਇਹੀ ਹਾਲ ਹੈ ਸਾਡਾ, ਫੋੜਾ ਹੋ ਜਾਵੇ ਹੱਥ ਪਰ ਛੋਟਾ ਜਿਹਾ, ਨੀਂਦ ਨਹੀਂ ਆਉਂਦੀ ਸਾਰੀ ਰਾਤ। ਮਾਤਾ ਦੀ ਲੱਤ ਦੇਖੋ ਕਿੱਥੇ ਚੱਲ ਗਿਆ ਸਮਾਜ, ਕਿੱਥੇ ਪੁੱਤਰ, ਕਿੱਥੇ ਪਤੀ, ਕਿੱਥੇ ਰਿਸ਼ਤੇਦਾਰ ਚੱਲ ਗਏ। ਸਾਨੂੰ ਬਹੁਤ ਸਾਰੇ ਮਾਂ ਬਾਪ ਵੀ ਦੇਖ ਰਹੇ ਹੋਣੇ ਨਾ, ਔਰ ਬੱਚੇ ਛੋਟੇ ਕਿਵੇਂ ਪਾਲੇ ਜਾਂਦੇ, ਕਿੰਨੇ ਕੁ ਔਖੇ ਹੁੰਦੇ ਪਾਲਣੇ, ਸਭ ਸਾਰੀਆਂ ਮਾਂ ਬਾਪ ਨੂੰ ਪਤਾ ਕਿਵੇਂ ਉੱਠ ਉੱਠ ਕੇ ਦੁੱਧ ਪਿਲਾਉਣਾ ਪੈਂਦਾ, ਡਾਇਪਰ ਚੇਂਜ ਕਰੋ, ਦਿਸ ਐਂਡ ਦੈਟ, ਔਰ ਆਹ ਹੀਲਾ ਮਿਲ ਰਿਹਾ ਇੱਥੇ ਖੜਿਆ ਨਹੀਂ ਜਾ ਰਿਹਾ ਇਸ ਟਾਈਮ, ਇੰਨੀ ਸਮੈਲ ਆ ਰਹੀ ਹੈ। ਸੌਂਦੇ ਰਹੇ ਦੋ ਢਾਈ ਮਹੀਨੇ ਤੋਂ, ਦੇਖੋ ਮਾਤਾ ਸੌਂਦੇ ਰਹੇ, ਮਾਤਾ ਦੇ ਪੈਰ ਦੇ ਉਂਗਲਾਂ ਵੀ ਹੈ ਨਹੀਂ। ਇਹ ਮਾਣਕ ਸਾਹਿਬ ਦਾ ਗਾਣਾ ਹੀ ਰਹਿ ਗਿਆ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ ਪਿਆ, ਮਾਤਾ ਨਰਕ ਦੀ ਜ਼ਿੰਦਗੀ ਭੋਗ ਰਹੀ ਹੈ। ਹੋਏ ਹੋਏ ਵਾਹਿਗੁਰੂ ਵਾਹਿਗੁਰੂ ਬਾਬਾ ਰਾਮ, ਬਸ ਕੋਈ ਚੱਕੀ ਨਹੀਂ ਰਹਿਣ ਦੋ, ਚੱਕੀ ਹੋਈ ਹੈ ਖਤਮ ਲੱਤ। ਕਿਆ ਬੋਲਣ ਹੋਈ ਵਾਰ ਕੁਛ ਬਚਦਾ ਭਾਜੀ ਨਾ ਕਰੀਏ ਗਿਆ। ਸੰਗਤ ਜੀ, ਇਹ ਨੰਗਲ ਦੀ ਗੱਲ ਨਹੀਂ ਹੈ, ਇਹ ਸ਼ਹਿਰਾਂ ਸ਼ਹਿਰਾਂ 'ਚ, ਪਿੰਡਾਂ ਪਿੰਡਾਂ 'ਚ, ਜ਼ਿਲ੍ਹਿਆਂ 'ਚ ਬੁਰਾ ਹਾਲ ਹੈ। ਜੇ ਸਾਡੇ ਢਿੱਡ 'ਚ ਚਾ ਰੋਟੀ ਹੈਗੀ ਹੈ ਨਾ, ਸਾਡੀ ਜੇਬ 'ਚ ਚਾਰ ਛਿੱਲੜ ਪੈਸੇ ਹੈਗੇ ਆ, ਤਾਂ ਇਹ ਨਾ ਸੋਚੋ ਸਮਾਜ 'ਚ ਹਰ ਪਾਸੇ ਸਮਾਜ ਸੁਖੀ ਹੈ। ਸਮਾਜ ਦਾ ਇਹ ਹਿੱਸਾ ਅੰਦਰ ਹੈ, ਠੀਕ ਹੈ, ਇਹ ਹਿੱਸਾ ਪਹਿਲਾਂ ਜਾਏਗਾ। ਵਾਹਿਗੁਰੂ। ਬਾਪੂ ਜੀ ਬਹੁਤ ਬੜਾ ਹੋਸਪਿਟਲ ਨੰਗਲ ਵਿੱਚ, ਬਹੁਤ ਸਮਾਜ ਸੇਵਾ, ਪਰ ਕਿਸੇ ਦਿਲ ਨਹੀਂ ਧੜਕਿਆ ਇਸ ਗੱਲ ਵਾਸਤੇ। ਨੀਤਾਂ ਨੂੰ ਮੁਰਾਦਾ ਹੈ ਜੀ, ਪਹਿਲਾਂ ਨੀਅਤ ਹੋਣੀ ਚਾਹੀਦੀ, ਉਸ ਤੋਂ ਬਾਅਦ ਸਭ ਕੁਛ ਹੋਣਾ ਭਾਈ ਸਾਹਿਬ। ਬਿਲਕੁਲ, ਬਾਕੀ ਇਹ ਟਾਇਰ ਅੰਦਰ ਪਾ ਦਿਓ, ਟਾਇਰ ਅੰਦਰ ਪਾ ਦਿਓ, ਬਾਂ ਬਾਂ ਬਾਂ।